ਹੈਲੋ ਗਾਇਜ਼, ਵੈਲਕਮ ਟੂ ਮਾਈ ਚੈਨਲ। ਅੱਜ ਮੈਂ ਤੁਹਾਨੂੰ ਦੱਸਾਂਗਾ ਜੇਕਰ ਤੁਸੀਂ ਵਿੰਡੋ ਪੀਸੀ ਯੂਜ਼ ਕਰ ਰਹੇ ਹੋ ਤਾਂ ਤੁਸੀਂ ਮੈਕ ਓਐਸ ਕਿਵੇਂ ਚਲਾ ਸਕਦੇ ਹੋ ਆਪਣੇ ਵਿੰਡੋ ਪੀਸੀ ਤੇ। ਬਹੁਤ ਹੀ ਆਸਾਨ ਤਰੀਕਾ ਹੈ, ਤੁਹਾਨੂੰ ਕੁਛ ਇੰਸਟਾਲ ਕਰਨ ਦੀ ਲੋੜ ਨਹੀਂ। ਕ੍ਰੋਮ ਤੇ ਜਾਣਾ, ਇੱਥੇ ਸਰਚ ਕਰਨਾ ਮੈਕ ਓਐਸ ਸਿਮੂਲੇਟਰ। ਸੈਕਿੰਡ ਹੀ ਹੈ ਮੈਕ ਓਐਸ ਵੈਬ ਡੋਟ ਐਪ। ਫੁੱਲ ਸਕਰੀਨ ਕਰ ਲਓ ਇਹਨੂੰ। ਦੇਖੋ 1 ਮਿੰਟ ਦੇ ਵਿੱਚ ਮੈਕ ਓਐਸ ਇੰਸਟਾਲ ਕਰ ਦਿੱਤਾ। ਸਾਰਾ ਕੁਝ ਚੱਲ ਰਿਹਾ ਇਹਦੇ 'ਚ। ਵਾਲਪੇਪਰ ਵੀ ਚੇਂਜ ਕਰ ਸਕਦੇ ਤੁਸੀਂ। ਨੋਚ ਵੀ ਆ ਗਈ। ਤੁਹਾਨੂੰ ਫੀਲ ਪਤਾ ਲੱਗ ਜਾਏਗਾ ਮੈਕ ਦੀ ਫੀਲ ਕਿਵੇਂ ਹੁੰਦੀ ਹੈ ਬਿਨਾਂ ਕਿਸੇ ਸੌਫਟਵੇਅਰ ਇੰਸਟਾਲ ਕੀਤੇ ਤੋਂ। ਇਹ ਜਿਹੜਾ ਸਿਮੂਲੇਟਰ ਬਣਾਇਆ ਹੈ ਇਸ ਬੰਦੇ ਨੇ ਬਣਾਇਆ ਹੈ। ਇਹਦਾ ਨਾਮ ਹੈ ਪੂਰੂ, ਠੀਕ ਹੈ ਜੀ। ਆਨਲਾਈਨ ਵੈਬ ਸਿਮੂਲੇਟਰ ਹੈ, ਤੁਸੀਂ ਯੂਜ਼ ਕਰਕੇ ਵੇਖੋ। ਇਹ 'ਚ ਕੈਲਕੂਲੇਟਰ ਤੇ ਚੱਲਦਾ ਮੈਨੂੰ ਲੱਗਦਾ। ਨਹੀਂ ਚੱਲਦਾ, ਵਾਲਪੇਪਰ ਹੀ ਚੇਂਜ ਹੁੰਦੇ ਨੇ ਬਸ। ਵੈਸੇ ਮੈਕ ਓਐਸ ਬਹੁਤ ਵਧੀਆ ਲੱਗਦੀ। ਜੇਕਰ ਤੁਹਾਨੂੰ ਇਹ ਵਧੀਆ ਲੱਗਾ ਸਿਮੂਲੇਟਰ, ਤੁਸੀਂ ਟਰਾਈ ਕਰਕੇ ਵੇਖਿਓ, ਠੀਕ ਹੈ ਜੀ। ਮਿਲਦੇ ਆ ਨੈਕਸਟ ਵੀਡੀਓ 'ਚ। ਬਾਏ ਬਾਏ।